जस पंजाबी देख रहे सारे दर्शकों का जी आया नूं, मैं हाँ तुहाडे नाल हरकीरत सिंह आलूवालिया लैके हाजिर हाँ तुहाडा हरमन प्यारा शो। अज का मुद्दा यूके ते यूरोप दे विच वसदे सारे व्यूअर्स नूं मेरी तरफों प्यार भरी सत श्री अकाल। दोस्तों इस शो दे विच असी कोशिश करते हैं कि उन्हां मसलों के उत्ते गल की जा सके जो कि मसले वाकई ही काफ़ी गंभीर हैं, चाहे वह इंटरनेशनल पद्धर ते होण, चाहे वह नैशनल पद्धर ते होण, चाहे वह भारत दे विच होण, चाहे वह पंजाब दे विच होण। कोशिश होंदी है कि उन्हां मुद्दों नूं तुहाडे सामने लैके आईए, फिर कंकलूजन तुसीं आप कटो तय करो आप, क्योंकि मुद्दे जब पब्लिक डोमेन दे उत्ते आते हैं तो किते ना किते जिहड़ा कंकलूजन है जिहड़ा उहदा उस मसले दे मुतलक कोई फीडबैक या सजैशन है ताकि तुसी दे सको। साडी कोशिश रहिंदी है कि उस बारे असी विचार वटांदरा कर सकीए और सोच सकीए कि आखिर इस मुद्दे दे मुतलक की हो सकता है। कहीं मसले धार्मिक असी तुहाडे सामने लैके आए, कई मसले असी समाजक तुहाडे सामने लैके आए, कई मसले किसी की निजी जिंदगी नाल जुड़े सी वो तुहाडे सामने लैके आए, तो कोशिश रहिंदी है कि उन्होंने उत्ते विचार वटांदरा करके तुसी अपने सजेशन सानू दे सको। लेकिन जब मैं गल करदा उन्हां मुद्दों की जिस उत्ते असी कई बार बहस कर चुके हैं और पिछले कई दहाकियां तो बहस करते आ रहे हैं, पिछले कई दशकों तो असी बहस करते आ रहे हैं, टीवी डिबेट होंदी है, न्यूज़ां बनदी है, अखबारों के छपदी है, सोशल मीडिया के उत्ते वायरल होंदी है, लेकिन अज तक उहदा कोई सल्यूशन जिहड़ा उह कोई नहीं निकला। किसी दे भी कन्नां दे विच जू नहीं जा रही, ना कि उन्हां नूं समझ आ रहा है कि असी आखिरकार इस मसले ते की बोलीए। सोच के हैरानी होंदी है कि असी अपने तर्क दा दे दिंदे आ लेकिन उन्हां तर्कां दे विच इंप्लीमेंट कुछ नहीं करदे। वी जस्ट ट्राई टू कम इन फ्रंट ऑफ मीडिया, मीडिया दे सामने आउंदे आ, बाइट दिंदे आ और कह दिंदे आ कि साडा कम पूरा हो गया। तुहाडा ते कम पूरा हो गया लेकिन जिन्हां ने तुहानूं वोटां दित्तियां उन्हां दा कम कद पूरा होएगा? जिन्हां ने तुहाडे उत्ते विश्वास किया है उन्हां दा कम कद पूरा होएगा? जिन्हां ने तुहाडे उत्ते भरोसा जताया है उन्हां दा भरोसा तुसीं कद जितोगे? यह तां सवाल बनदे ने। मैं अक्सर उन्हां सियासतदानां की गल करदा जिन्हां ने मखोटे चेहरे साडे समाज नूं दिखाए हुए ने और मीडिया के सामने वह कुछ होर और पिट पिछे कुछ होर और पब्लिक के सामने कुछ होर, लेकिन घबराउण की लोड़ नहीं उन्हां सियासतदारां नूं, उन्हां दी पंचायत यही है अज दा मुद्दा, क्योंकि यह जनता की अदालत है। जेकर सियासतदान मैनूं सुन रहे ने तां कन्न खोल के एक ही गल सुन लो, यह जनता का दरबार है, असली जनता का दरबार। इत्थे बख्शिया नहीं जांदा किसे नूं, खिच के जनता ही तुहानूं लैके आती है मुद्दे दे विच, फिर फैसला सुनाउंदी है और फिर फैसला करती है कि हुण की करना। मैं अपने व्यूअर्स नूं धन्नवाद कहना चाहना, आई रियली रियली थैंक्स टू माई व्यूअर्स जिहड़े रोजाना अपने समा कढ के तुसी इस शो नूं वेखदे हो और बहुत प्यार करदे हो और उस तो बाद तुसी अपने वैल्यूएबल फीडबैक एंड सजैशनस सानूं देने हो। मैं बहुत बहुत तुहाडा थैंक यू करना, किते ना किते तुहाडी जिहड़ी आवाज़ है, तुहाडा जिहड़ा सुनेहा है, तुहाडा जिहड़ा फीडबैक है, वह किते ना किते पहुँचदा उन्हां दे कोल, और जब पहुँचता वह किते ना किते फिर उन्होंने सोचण च मजबूर भी करता कि यार इह तां वाकई असी अपने जनता दे नाल, अपने वोटरां दे नाल, अपने वसनीकां दे नाल वाकई असी गलत कर रहे हैं। लेकिन जब गल आउंदी है पंजाब दी, जब कोई खबर सुनने को मिलती है पंजाब की, असी अगर सो भी रहे हैं साड़ी निंदर खुल जाती है कि यार की होया दस मैनू। मैं तुहानू कहना कि बहुत वड्डी खबर पंजाब तो सामने आई है, तुसी सारे काम छड़ के तुसी कहोगे दस मैनू की होया, सब कुछ ठीक है, क्योंकि साढ़े दिल जुड़े हुए ने उत्थे, अंतर आत्मा साड़ी अज भी पंजाब दी गलियां दे विच चीका मारदी है, कोई मेरी भी सुन लो,
ਅੱਜ ਵੀ ਜੇਕਰ ਸਾਨੂੰ ਕੋਈ ਸੁਪਨਾ ਆਉਂਦਾ ਤਾਂ ਸਾਡੇ ਉਹ ਪੰਜਾਬ ਦਾ ਆਉਂਦਾ, ਉਹਦਾ ਸੁਨਹਿਰਾ ਭਵਿੱਖ ਸਾਡੀ ਅੱਖਾਂ ਦੇ ਅੱਗੇ ਆਉਂਦਾ। ਲੇਕਿਨ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਚਾਰੋਂ ਪਾਸੇ ਸਿਰਫ ਇੱਕ ਹੀ ਗੱਲ, ਪੰਜਾਬ 'ਚ ਨਸ਼ਾ, ਪੰਜਾਬ 'ਚ ਬੇਰੁਜ਼ਗਾਰੀ, ਪੰਜਾਬ 'ਚ ਇਹ ਮੁਹੱਈਆ ਨਹੀਂ ਹੋ ਰਿਹਾ, ਪੰਜਾਬ 'ਚ ਉਹ ਨਹੀਂ ਹੋ ਰਿਹਾ। ਅਸੀਂ ਕੋਸਦੇ ਤਾਂ ਹਾਂ ਸਾਰੇ ਚੀਜ਼ਾਂ ਨੂੰ, ਲੇਕਿਨ ਅਸੀਂ ਉਹਨਾਂ ਦੇ ਬਾਰੇ ਗੱਲ ਕਿਉਂ ਨਹੀਂ ਕਰਦੇ ਜਿਨ੍ਹਾਂ ਨੂੰ ਅਸੀਂ ਉਸ ਸੀਟ 'ਤੇ ਬਿਠਾਇਆ? ਅਸੀਂ ਆਪ ਚੁਣਿਆ ਹੈ ਨਾ, ਅਸੀਂ ਆਪ ਉਹਨਾਂ ਨੂੰ ਉਹ ਸੀਟ ਦਿੱਤੀ ਹੈ, ਜਾਓ ਮੁੱਖ ਮੰਤਰੀ ਬਣੋ ਪੰਜਾਬ ਦਾ ਔਰ ਸੰਭਾਲੋ ਪੰਜਾਬ ਸੂਬੇ ਨੂੰ। ਲੇਕਿਨ ਸਾਨੂੰ ਕੀ ਪਤਾ, ਅਸੀਂ ਵੋਟ ਤਾਂ ਪਾਈ ਹੈ ਡਿਵਲਪਮੈਂਟ ਦੇ ਲਈ, ਅਸੀਂ ਵੋਟ ਤਾਂ ਪਾਈ ਹੈ ਵਿਕਾਸ ਦੇ ਲਈ, ਲੇਕਿਨ ਉਹ ਵੋਟ ਵਿਕਾਸ ਨਾ ਹੋ ਕੇ, ਡਿਵਲਪਮੈਂਟ ਨਾ ਹੋ ਕੇ, ਉਹ ਸਿਰਫ ਖੋਟੇ ਚਿਹਰੇ ਬਣ ਕੇ ਦੇ ਸੂਬੇ ਦੇ ਵਿੱਚ ਬੇਰੁਜ਼ਗਾਰੀ, ਸਿੱਖਿਆ ਦਾ ਜਿਹੜਾ ਪੱਧਰ ਹੈ ਉਹ ਵੀ ਮਿਆਰ ਥੱਲੇ ਗਿਰਦਾ ਜਾ ਰਿਹਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ ਹਜੇ ਤੱਕ ਨਹੀਂ ਸੁਲਝਿਆ, ਪੰਜਾਬ ਦੇ ਵਿੱਚ ਜਿਹੜੇ ਝੂਠੇ ਮੁਕਾਬਲੇ ਹੋਏ ਉਹਨਾਂ ਨੂੰ ਕੁਛ ਨਹੀਂ ਹੋਇਆ। ਕਿੱਥੇ ਹੈ ਸਾਡਾ ਪੰਜਾਬ? ਕੀ ਸੋਚਦੇ ਹਾਂ ਅਸੀਂ ਪੰਜਾਬ ਦੇ ਬਾਰੇ? ਤੁਹਾਨੂੰ ਸੀਟ ਦੇ ਉੱਤੇ ਇਸ ਕਰਕੇ ਬਿਠਾਇਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਸਮਝੋਗੇ, ਲੇਕਿਨ ਨਹੀਂ। ਜਿਸ ਤਰੀਕੇ ਨਾਲ ਹਕੂਮਤ ਪਿਛਲੀਆਂ ਸਰਕਾਰਾਂ ਕਰਦੀਆਂ ਹੋਈਆਂ ਆਈਆਂ ਹਨ, ਅਸੀਂ ਵੀ ਉਸੇ ਤਰੀਕੇ ਨਾਲ ਹਕੂਮਤ ਕਰਾਂਗੇ, ਉਹਨਾਂ ਦੇ ਹੀ ਨਕਸ਼ੇ ਕਦਮ 'ਤੇ ਚੱਲਾਂਗੇ। ਕੀ ਇਹ ਹੋ ਰਿਹਾ ਪੰਜਾਬ ਦੇ ਵਿੱਚ? ਕੀ ਇਹ ਆਵਾਜ਼ ਸੁਣਨ ਨੂੰ ਮਿਲ ਰਹੀ ਹੈ ਪੰਜਾਬ ਦੇ ਵਿੱਚ? ਅੱਜ ਮੈਂ ਇਸੇ ਮੁਤਲਕ ਤੁਹਾਡੇ ਨਾਲ ਗੱਲਬਾਤ ਕਰਾਂਗਾ। ਅੱਜ ਦੇ ਮੁੱਦੇ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਇੱਕ ਖਬਰ ਲੈ ਕੇ ਆਉਣਾ ਚਾਹੁੰਦਾ, ਜੋ ਖਬਰ ਵਾਕਿਆ ਹੀ ਇੱਕ ਕੁਐਸਚਨ ਮਾਰਕ ਜਿਹੜਾ ਉਹ ਕ੍ਰੀਏਟ ਕਰਦੀ ਹੈ। ਖਬਰ ਕਹਿੰਦੀ ਹੈ ਜੀ, ਪੰਜਾਬ ਦੇ ਵਿੱਚ ਹੁਣ ਪੰਚਾਇਤੀ ਚੋਣਾਂ ਜਿਹੜੀਆਂ ਉਹ ਮੁੜ ਤੋਂ ਹੋਣਗੀਆਂ, ਯਾਨੀ ਕਿ ਪੰਚਾਇਤ ਦੇ ਨਾਲ ਨਾਲ ਜ਼ਿਲ੍ਹਾ ਪਰਿਸ਼ਦ, ਬਲੋਕ ਸਮਿਤੀਆਂ ਜਿਹੜੀ ਹੈ, ਔਰ ਪੰਚਾਇਤ ਨੂੰ ਡਿਸੋਲਵ ਕਰ ਦਿੱਤਾ ਗਿਆ। ਇਲੈਕਸ਼ਨ ਜਿਹੜੇ ਨੇ ਹੁਣ ਸਪਤੰਬਰ 2018 ਨੂੰ, ਯਾਨੀ ਕਿ ਇੱਕ ਮਹੀਨੇ ਬਾਅਦ ਅਸੀਂ ਮੰਨ ਕੇ ਚੱਲੀਏ, ਅਗਸਤ ਤੋਂ ਬਾਅਦ ਸਪਤੰਬਰ ਹੀ ਆ ਗਿਆ, ਚੋਣਾਂ ਹੋਣਗੀਆਂ ਜੀ ਪੰਜਾਬ 'ਚ। ਚੋਣਾਂ ਕਿਸ ਕਰਕੇ ਹੋਣਗੀਆਂ? 22 ਜ਼ਿਲ੍ਹਾ ਪਰਿਸ਼ਦ ਦੇ ਉੱਤੇ, 150 ਬਲੋਕ ਸਮਿਤੀਆਂ ਦੇ ਉੱਤੇ, ਔਰ 13,000 ਗ੍ਰਾਮ ਪੰਚਾਇਤਾਂ ਦੇ ਉੱਤੇ ਵੋਟਾਂ ਹੋਣੀਆਂ। ਔਰ ਖਬਰ ਇਹ ਵੀ ਆ ਰਹੀ ਹੈ ਕਿ ਡਿਪਟੀ ਕਮਿਸ਼ਨਰ ਜਿਹੜੇ ਨੇ ਉਹਨਾਂ ਨੂੰ ਅਪੁਆਇੰਟ ਕਰ ਦਿੱਤਾ ਗਿਆ ਜ਼ਿਲ੍ਹਾ ਪਰਿਸ਼ਦ ਉਹਨਾਂ ਨੂੰ ਸੰਭਾਲਣ ਦੇ ਲਈ, ਔਰ DDPOs ਜਿਹੜੇ ਨੇ ਉਹਨਾਂ ਨੂੰ ਬਲੋਕ ਸਮਿਤੀਆਂ ਨੂੰ ਸੰਭਾਲਣ ਦੇ ਲਈ ਨਿਯੁਕਤ ਕਰ ਦਿੱਤਾ ਗਿਆ। ਡਾਇਰੈਕਟਰ ਰੂਰਲ ਡਿਵਲਪਮੈਂਟ ਐਂਡ ਪੰਚਾਇਤ ਹੈਜ਼ ਬੀਨ ਅਥੋਰਾਈਜ਼ ਟੂ ਅਪੁਆਇੰਟ ਦੀ ਆਫਿਸਰਸ ਆਫ ਦੀ ਰੂਰਲ ਡਿਵਲਪਮੈਂਟ ਡਿਪਾਰਟਮੈਂਟ। ਅਤੇ ਜਿਹੜਾ ਡਾਇਰੈਕਟਰ ਨੇ ਰੂਰਲ ਡਿਵਲਪਮੈਂਟ ਦੇ ਪੰਚਾਇਤ ਦੇ, ਉਹਨਾਂ ਨੇ ਅਥੋਰਾਈਜ਼ ਕਰਤਾ ਆਫਿਸਰਸ ਨੂੰ ਕਿ ਤੁਸੀਂ ਰੂਰਲ ਡਿਵਲਪਮੈਂਟ ਦੇ ਮੁੱਦਿਆਂ ਨੂੰ ਹੁਣ ਪੰਚਾਇਤ ਨੂੰ ਤੁਸੀਂ ਸੰਭਾਲੋ। ਇੱਕ ਫਾਰਮਲ ਨੋਟੀਫਿਕੇਸ਼ਨ ਵੀ ਇਸ਼ੂ ਕਰ ਦਿੱਤਾ ਗਿਆ। ਮੁੱਦਾ ਕਿਉਂ ਕਰ ਰਹੇ ਹਾਂ ਅਸੀਂ? ਅੱਜ ਸਵਾਲ ਕਿਹੜੇ ਕਿਹੜੇ ਅਸੀਂ ਪੁੱਛ ਰਹੇ ਹਾਂ? ਅਸੀਂ ਸਵਾਲ ਪੁੱਛ ਰਹੇ ਹਾਂ ਕਿ ਠੀਕ ਹੈ, ਤੁਸੀਂ ਸੱਤਾ ਦੇ ਵਿੱਚ ਆਏ, ਤੁਹਾਨੂੰ ਪੰਜਾਬ ਦੇ ਵਸਨੀਕਾਂ ਨੇ ਚੁਣ ਕੇ ਤੁਹਾਨੂੰ ਭੇਜਿਆ, ਇਸ ਕਰਕੇ ਭੇਜਿਆ ਸੀ ਕਿ ਤੁਸੀਂ ਜਿਹੜੀ ਸੌਂ ਖਾਧੀ ਸੀਗੀ, ਕਿ ਤੁਸੀਂ ਗੁਟਕਾ ਸਾਹਿਬ ਹੱਥ 'ਚ ਫੜਿਆ, ਹੱਥ 'ਚ ਫੜਿਆ ਤੁਸੀਂ, ਤੁਸੀਂ ਕਿਹਾ ਕਿ ਮੈਂ ਇੱਕ ਵਾਰੀ ਪੰਜਾਬ ਦੇ ਵਿੱਚ ਮੁੱਖ ਮੰਤਰੀ, ਮੈਨੂੰ ਮੁੜ ਤੋਂ ਬਣਾ ਦਿਉ। ਮੈਂ ਕੋਸ ਨਹੀਂ ਰਿਹਾ, ਲੇਕਿਨ ਮੈਂ ਤੁਹਾਡੀ ਗੱਲਾਂ ਨੂੰ ਯਾਦ ਕਰਵਾ ਰਿਹਾ ਕੈਪਟਨ ਅਮਰਿੰਦਰ ਸਾਹਿਬ, ਕਿ ਤੁਸੀਂ ਕਿਹਾ ਕਿ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਉ, ਮੈਂ ਪੰਜਾਬ ਨੂੰ ਸੁਨਹਿਰਾ ਜਿਹੜਾ ਉਹਦਾ ਭਵਿੱਖ ਹੈ ਉਹ ਕਰ ਦੂੰਗਾ ਮੁੜ ਤੋਂ, ਔਰ ਕਿਸੇ ਵੀ ਕਿਸਾਨ ਦੀ ਜ਼ਮੀਨ ਨੂੰ ਕਬਜ਼ਾ ਨਹੀਂ ਹੋਣ ਦੇਵਾਂਗਾ, ਕਰਜ਼ ਮਾਫ਼ ਕਰੂੰਗਾ ਸਾਰਾ। ਚਲੋ, ਤੁਸੀਂ ਵੱਡੇ ਵੱਡੇ ਸਮਾਗਮ ਵੀ ਕਰਾਏ, ਕਿਸਾਨ ਕਰਜ਼ ਮਾਫ਼ੀ ਦੇ ਬਹੁਤ ਵੱਡੇ ਵੱਡੇ, ਤੁਸੀਂ ਵੱਡੇ ਪੱਧਰ 'ਤੇ ਹਰ ਜ਼ਿਲ੍ਹੇ ਦੇ ਵਿੱਚ ਸਮਾਗਮ ਕਰਾਏ, ਲੋਕਾਂ ਨੂੰ, ਕਿਸਾਨਾਂ ਨੂੰ ਚੈੱਕ ਵੀ ਦਿੱਤੇ, ਐਲੋ ਆਹ ਫੜੋ ਚੈੱਕ। ਪ੍ਰਿੰਟ ਮੀਡੀਆ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਤੁਹਾਡੇ ਜਿੰਨੇ ਵੀ ਬੁਲਾਰੇ ਨੇ, ਤੁਹਾਡੇ ਜਿੰਨੇ ਵੀ ਕੈਬਨਿਟ ਮੰਤਰੀ ਨੇ, ਸਾਰੇ ਕਹਿੰਦੇ ਦੇਖੋ ਜੀ, ਆਹ ਦੇਖੋ ਜੀ, ਕੈਪਟਨ ਅਮਰਿੰਦਰ ਸਿੰਘ ਨੇ ਕਰਤਾ ਕਿਸਾਨਾਂ ਦਾ ਕਰਜ਼ ਮੁਆਫ਼, ਜੋ ਕਿਹਾ ਉਹ ਕੀਤਾ। ਕੈਪਟਨ ਸਾਹਿਬ, ਗੱਲ ਇੱਥੇ ਕਿਸਾਨਾਂ ਦੀ ਕਰਜ਼ ਮੁਆਫ਼ੀ ਦੀ ਹੈ, 5 ਰੁਪਏ ਦਾ, 10 ਰੁਪਏ ਦਾ ਚੈੱਕ ਮਾਫ਼ ਕਰਨ ਦੀ ਨਹੀਂ ਹੈ, ਜਾਂ ਫਿਰ ਮੁੜ ਤੋਂ ਚੋਣਾਂ ਕਰਵਾਉਣ ਦੀ ਨਹੀਂ ਹੈ। ਜੇਕਰ ਤੁਸੀਂ ਚੋਣਾਂ ਕਰਾਉਣੀ ਸੀਗੀਆਂ ਤਾਂ ਪਹਿਲਾਂ ਪੰਜਾਬ ਦੇ ਭਵਿੱਖ, ਪੰਜਾਬ ਦੇ ਮੁੱਦਿਆਂ ਦੇ ਉੱਤੇ,
ਪੰਜਾਬ ਦੇ ਕਈ ਅਜਿਹੇ ਮਸਲੇ ਹਨ, ਉਹਨਾਂ ਦੇ ਉੱਤੇ ਸਾਹਮਣੇ ਆਓ, ਫਿਰ ਇੱਕ ਬੋਝ ਪੰਜਾਬ ਦੇ ਵਸਨੀਕਾਂ ਦੇ ਉੱਤੇ ਚੋਣਾਂ ਦਾ ਪਾ ਦਿਓ। 2018 'ਚ ਤੁਸੀਂ ਕਰਾ ਲਓ ਗ੍ਰਾਮ ਪੰਚਾਇਤ ਦੀਆਂ ਚੋਣਾਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ, ਉਸ ਤੋਂ ਬਾਅਦ 2019 ਦੇ ਵਿੱਚ ਤੁਸੀਂ ਮੈਂਬਰ ਆਫ ਪਾਰਲੀਮੈਂਟ ਯਾਨੀ ਕਿ ਲੋਕ ਸਭਾ ਦੀਆਂ ਚੋਣਾਂ ਦਾ ਬੋਝ ਵੀ ਪੰਜਾਬ ਦੇ ਉੱਤੇ ਡਾਲੋ। ਕਿੱਥੇ ਗਿਆ ਵਿਕਾਸ, ਕਿੱਥੇ ਗਿਆ ਡਿਵੈਲਪਮੈਂਟ, ਕਿੱਥੇ ਗਿਆ ਕਿਸਾਨ ਦਾ ਕਰਜ਼ ਮਾਫ, ਕਿੱਥੇ ਗਿਆ ਸਿੱਖਿਆ ਦਾ ਮਿਆਰ, ਕਿੱਥੇ ਗਿਆ ਸਾਡਾ ਰੋਜ਼ਗਾਰ, ਕਿੱਥੇ ਗਈ ਬੇਰੁਜ਼ਗਾਰੀ, ਕਿੱਥੇ ਸਾਨੂੰ ਮਿਲਿਆ ਰੋਜ਼ਗਾਰ? ਇਹ ਸਵਾਲ ਕੌਣ ਪੁੱਛੇਗਾ? ਇਹ ਸਵਾਲ ਤੁਸੀਂ ਪੁੱਛੋਗੇ ਔਰ ਤੁਸੀਂ ਅੱਜ ਆਪਣੇ ਸੁਜੈਸ਼ਨਸ ਦਿਓਗੇ, ਅੱਜ ਤੁਸੀਂ ਆਪਣੇ ਫੀਡਬੈਕ ਦਿਓਗੇ ਔਰ ਕੰਕਲੂਜਨ ਤੁਸੀਂ ਹੀ ਕੱਢਣਾ ਇਸ ਮੁਤਲਕ। ਅੱਜ ਜਦ ਕੋਈ ਕਿਸੇ ਵੀ ਪਬਲਿਕ ਡੋਮੇਨ ਦੇ ਵਿੱਚ ਗੱਲ ਆਉਂਦੀ ਹੈ ਤਾਂ ਪਬਲਿਕ ਨੂੰ, ਵੋਟਰਾਂ ਨੂੰ ਘੁਮਾ ਦਿਓ, ਚੋਣਾਂ ਕਰਵਾ ਦਿਓ, ਫਿਰ ਉਸ ਤੋਂ ਬਾਅਦ ਚੋਣਾਂ ਦੇ ਵਿੱਚ ਖਬਰ ਆਏਗੀ ਅੱਜ ਕਿਸੇ ਦੇ ਘਰ ਦੇ ਵਿੱਚ ਇੰਨੀ ਸ਼ਰਾਬ ਫੜੀ ਗਈ, ਅੱਜ ਕਿਸੇ ਪੰਚਾਇਤ ਦਾ ਇਲੈਕਸ਼ਨ ਹੋ ਰਿਹਾ ਸੀਗਾ, ਜ਼ਿਲ੍ਹੇ ਦੇ ਪਰਿਸ਼ਦ ਦਾ ਇਲੈਕਸ਼ਨ ਹੋ ਰਿਹਾ ਸੀਗਾ, ਅੱਜ ਕੁੱਟਮਾਰ ਹੋਈ, ਫਾਇਰਿੰਗ ਹੋਈ। ਮੈਂ ਅੱਜ ਤੁਹਾਨੂੰ ਲਿਖ ਕੇ ਦੇ ਰਿਹਾ, ਸਪਟੰਬਰ ਦੇ ਵਿੱਚ ਇਹ ਸਾਰੀ ਅਖਬਾਰਾਂ, ਸਪਟੰਬਰ ਦੇ ਵਿੱਚ ਸਾਰੇ ਨਿਊਜ਼ ਚੈਨਲ, ਸਪਟੰਬਰ ਦੇ ਵਿੱਚ ਹਰ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ ਅਗਰ ਇਹ ਗੱਲਾਂ ਨਾ ਆਈਆਂ ਤਾਂ ਅਸੀਂ ਅੱਜ ਦੇ ਮੁੱਦੇ 'ਤੇ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ, ਅੱਜ ਦੇ ਮੁੱਦੇ ਤੋਂ ਕਹਿ ਰਹੇ ਕਿ ਅਸੀਂ ਇਸ ਮੁਤੱਲਕ ਪੂਰੀ ਇਨਵੈਸਟੀਗੇਟ ਕਰਕੇ ਹੀ ਤੁਹਾਨੂੰ ਖਬਰਾਂ ਰੱਖਾਂਗੇ। ਲੇਕਿਨ ਇਹ ਗੱਲ ਅੱਜ ਮੈਂ ਤੁਹਾਨੂੰ ਪੂਰੇ ਜ਼ੋਰ ਦੇ ਨਾਲ ਕਹਿ ਸਕਦਾ, ਪੂਰੇ ਹੋਸ਼ ਦੇ ਨਾਲ ਕਹਿ ਸਕਦਾ ਕਿ ਇਹ ਗੱਲਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਏਗੀ, ਉਹਦਾ ਖਾਮਿਆਜ਼ਾ ਕੀ ਭੁਗਤਣਾ ਪਏਗਾ ਪੰਜਾਬ ਦੇ ਵਸਨੀਕਾਂ ਨੂੰ? ਨਹੀਂ ਮਿਲੇਗਾ ਰੋਜ਼ਗਾਰ, ਕਿਸਾਨਾਂ ਦੀ ਗੱਲ ਫਿਰ ਨਹੀਂ ਹੋ ਪਾਏਗੀ, ਫਿਰ ਬਹਿਸ ਅਸੈਂਬਲੀ ਦੇ ਵਿੱਚ ਕਿਸੇ ਹੋਰ ਪਾਸੇ ਹੋਏਗੀ। ਕਹਿਣ ਦਾ ਭਾਵ ਹੈ ਕਿ 10 ਸਾਲ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਆਪਣਾ ਕੰਮ ਕੀਤਾ, ਕੀ ਹੁਣ ਇਹੀ ਉਸੀ ਰੋਡ ਮੈਪ ਦੀ ਤਰਫ ਵੱਧ ਰਹੀ ਹੈ ਕਾਂਗਰਸ ਸਰਕਾਰ ਵੀ? ਕਿ ਇਹ ਵੀ ਹੁਣ ਹਰ ਪਾਸੇ ਕਬਜ਼ਾ ਕਰਨਾ ਚਾਹੁੰਦੀ ਹੈ? 4 ਮਿਊਂਸੀਪਲ ਕਾਰਪੋਰੇਸ਼ਨਾਂ ਦੇ ਇਲੈਕਸ਼ਨ ਜਿੱਤਣ ਤੋਂ ਬਾਅਦ, ਵੱਖ ਵੱਖ ਸ਼ਹਿਰਾਂ ਤੋਂ ਜਿੱਤਣ ਤੋਂ ਬਾਅਦ ਹੁਣ ਸੀਟ ਦੇ ਉੱਤੇ ਕਾਬਜ ਹੋਈ ਹੈ, ਕਿ ਹੁਣ ਇਹਦਾ ਵੀ ਸਿਰਫ ਗਰੀਡੀਨੈਸ ਦੇਖਣ ਨੂੰ ਮਿਲ ਰਹੀ ਹੈ, ਕਿ ਲਾਲਚ ਦੇਖਣ ਨੂੰ ਮਿਲ ਰਿਹਾ ਕਿ ਅਸੀਂ ਵੀ ਕਬਜ਼ਾ ਕਰ ਲਈਏ ਪੰਜਾਬ ਦੇ ਹਰ ਜਗ੍ਹਾ ਦੇ ਉੱਤੇ, ਜਿਵੇਂ 10 ਸਾਲ ਸ਼੍ਰੋਮਣੀ ਅਕਾਲੀ ਦਲ ਨੇ ਕਬਜ਼ਾ ਕਰਕੇ ਰੱਖਿਆ ਸੀ? ਇਹੀ ਬਣਦੇ ਨੇ ਸਵਾਲ, ਇਸੇ ਮੁਤਲਕ ਕਰਾਂਗੇ ਅੱਜ ਦਾ ਮੁੱਦਾ। ਤੁਹਾਡੇ ਲਵਾਂਗਾ ਵਿਚਾਰ ਇਸ ਨਿੱਕੇ ਜਿਹੇ ਬ੍ਰੇਕ ਤੋਂ ਬਾਅਦ।